पूरे मैं कहना भारत में बनिया हुई हिंदुस्तान शिवसेना वा उन्होंने कदम बयान नहीं आया, बजरंग दल वाले उन्होंने कदम बयान नहीं आया, है ना। ये चार क जाने कादी गलों भौंकते हैं। आज जिदा ताडे अमृतसर का सूरी है, उन्हें भी तो लोगों दिन मामा भैनों गालां कढ़ के अपनी माँ भैन एक करवा के ना कटे है। पता नहीं सानू खुरे टीना बंदी ने खुरे जाते हैं जफ्फी पा लेनी, आओ मेरा भैया बहुत बढ़िया काम करके आए हो। जे तो तुसी मेरे नाल भरावां तौर पर बह के बंदियां वांगू गल करोगे ना, बंदियां वांगू बांदरां वांगू नहीं, तो ठीक है ना, तुहानू बंदियां वांगू जवाब दूंगा, इज्जत नाल गल करोगे तुहानू वीर जी कहूँगा। तो जे आ चैनल जिदा तुसी ऐ पारिया पारिया करदे होना तो दिमाग मित्रा मेरा भी बड़ा पुठा, मैं मिंट लाउणा। तेरे को भी काम कर, आ एक बन्ने कई मैं फड़दा, दूजे बन्ने कई है जिहड़े गल्लां करदे ना आंदता नहीं है, उन्होंने कहा भी एक बन्ने किले तू कई फड़, चल दोवें भरा सावी वट पाईए किले की, किहड़ा पहलां पाउंदा। दिल्ली में जिहड़े कह सकदे किसान वड्डी तादाद में धरना प्रदर्शन कर रहे हैं काले कानून रद्द करवाउण वास्ते, उत्थे ही शिवसेना जिहड़े ने लुधियाणे वाले उन्हां वल्लों भी जिहड़ा वा एक टिप्पणी की जा रही है, जिहड़े किसान जिहड़े ने उह दिल्ली में बैठे ने उह किसान ही ने, उत्थों दा माहौल खराब कर रहे हैं दिल्ली का। इस मुद्दे पर गलबात करने अज साडा तैयार ने भाई दविंदर सिंह जी लुधियाने वाले, तो गलबात करांगे चर्चा करांगे इस मुद्दे पर भी की कहना उन्होंने। दविंदर जी बहुत बहुत स्वागत है तुहाडा, सब तो पहला धन्यवाद वीर जी, वाहेगुरु जी का खालसा वाहेगुरु जी की फतेह। दविंदर जी लुधियाने वाले जो शिवसेना वाले आ वो कहिंदे भी जिहड़े किसान ने दिल्ली में बैठे ने उत्थों का माहौल खराब कर रहे हैं, की कहना तुहाडे बारे। गल इस तरह वीर मेरा कि लुधियाने का नाम बदनाम करता इन्होंने लोगों ने, ठीक है ना, शिवसेना तो पूरे मैं कहना भारत में बनिया हुई ने हिंदुस्तान शिवसेना वा उन्होंने कदम बयान नहीं आया, बजरंग दल वाले उन्होंने कदम बयान नहीं आया, है ना। ये चार क जाने कादी गलों भौंकते हैं, कारण पता की है मेरे भरा, क्योंकि ये ना सिर्फ ना हुण छेती राजनीति में आना चाहते हैं, तो जे तुसी अपने पल्यों पैसे ला के जनता की सेवा करके धियां भैणां दे कारज विआह करके वो हौली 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 ना बनता, चा पलूसी खा के मामा भैणां दीआं गालां खा के मेरे ख्याल लोग छेती ना बना लेंदे आ। आज जिदा ताडे अमृतसर का सूरी है, उन्हें भी तो लोगों दीआं मामा भैणां नूं गालां कढ़ के ते अपनी माँ भैण एक करवा के ना खटे आ, की खट लिया, मैं तो कहिंदा लख लाण ते ना लोगों नूं शर्म नहीं आउंदी, मेरे ख्याल नाल सानूं कोई एक कमेंट माड़ा गाल कढ़दा होवेगा ना, तो दूजे साडा बोलण नूं दिल नहीं करदा कि नहीं यार असीं लोगों के हिरदियां दे विच वसणा वा भरावा, कि समाज सेवी बंदे आ असीं, है ना। तो यह धन इन्हां दीआं मावां ने, धन इन्हां दीआं भैणां ने, धन इन्हां दीआं घर दीआं ने जिहड़ियां सुणदियां नहीं, वो घरां दे विच ते मेरे ख्याल भावें गालां खांदे होणे भी कंजरो तुसीं साडी माँ भैण एक करवाउण डे हो, तुसीं लीडरी की चुल्हे जड़ाउणी है, हैं नंबर तीन वो जिन्हां दीआं अखां ने आपस विच मिलदियां उहनां दे विचार की मिलणगे, हैं ये गल्लां करदे आ ये लोग। ये सिर्फ ना ये मोदी दी जां मतलब आ जिहड़ा की हैगा अडानी अंबानी इहनां दी चापलूसी करके ना वक्खरा खटना चाहुंदे आ, कि पता नहीं सानूं खुरे टीना बंदी ने खुरे जाते हैं जफ्फी पा लेनी, आओ मेरा भैया बहुत बढ़िया काम करके आए हो, है ना। ये भुलेखे दे विच आ मामा तुहानूं ते किसे उन्होंने टुट्टियां चप्पलां नहीं देनियां तुहानूं उन्होंने, ठीक है ना। साडियां पंजाब दीआं धीआं भैणां अज दाज खातर मर रहीआं ने, साडे गरीब वर्ग जिहड़ा वा शहरां दे विच वेखो उन्हां दा हाल की है, को पिंडां दे विच ते चलो फिर भी ना असीं आंढ गुआंढ जो कोई मंगणा आंदा ते उहनूं दो ढाई किलो आटा दे दिंदे आ, सब्जी दे दिंदे आ बणी बणाई, है ना। ਸ਼ਹਿਰਾਂ ਦੇ ਵਿੱਚ ਵੀਰੇ ਪੁੱਛਦਾ ਕੋਈ ਨਹੀਂ, ਸ਼ਹਿਰਾਂ ਦੇ ਵਿੱਚ ਨਹੀਂ ਕੋਈ ਪੁੱਛਦਾ ਨਹੀਂ, ਇਹਨਾਂ ਨੂੰ ਪੁੱਛੋ ਵੀ ਜੇ ਕਿਤੇ ਸ਼ਹਿਰ ਦਾ ਤੁਸੀਂ, ਮੈਂ ਵੀ ਲੁਧਿਆਣੇ ਦਾ ਰਹਿਣ ਵਾਲਾ ਵਾਂ, ਮੇਰੇ ਨਾਲ ਚੱਲਣ, ਮੈਂ ਹੁਣ ਦਿੱਲੀ ਤੋਂ ਜਦੋਂ ਫ੍ਰੀ ਹੋ ਕੇ ਆਵਾਂਗਾ ਨਾ ਇੱਕ ਪ੍ਰੈਸ ਕਾਨਫਰੰਸ ਕਰਨੀ ਆ ਮੈਂ, ਅਤੇ ਇਹਨਾਂ ਦੀ ਅੱਖਾਂ 'ਚ ਅੱਖਾਂ ਆਪਾਂ ਗੱਲ ਕਰਨਾ ਵਾਂ, ਅਤੇ ਇੱਕ ਗੱਲ ਯਾਦ ਮੇਰੀ ਸੁਣ ਲਓ ਮੇਰੀ ਗੱਲ, ਜੇ ਤਾਂ ਤੁਸੀਂ ਮੇਰੇ ਦੇ ਨਾਲ ਭਰਾਵਾਂ ਤੌਰ 'ਤੇ ਬਹਿ ਕੇ ਬੰਦਿਆਂ ਵਾਂਗੂ ਗੱਲ ਕਰੋਗੇ ਨਾ, ਬੰਦਿਆਂ ਵਾਂਗੂ ਬਾਂਦਰਾਂ ਵਾਂਗੂ ਨਹੀਂ, ਤਾਂ ਠੀਕ ਆ ਨਾ, ਤੁਹਾਨੂੰ ਬੰਦਿਆਂ ਵਾਂਗੂ ਜਵਾਬ ਦਊਂਗਾ, ਇੱਜ਼ਤ ਨਾਲ ਗੱਲ ਕਰੋਗੇ ਤੁਹਾਨੂੰ ਵੀਰ ਜੀ ਕਹੂੰਗਾ। ਅਤੇ ਜੇ ਆ ਚੈਨਲਾਂ ਜਿੱਦਾਂ ਤੁਸੀਂ ਐਂ ਪਾਰਿਆ ਪਾਰਿਆ ਕਰਦੇ ਹੋਣਾ ਅਤੇ ਦਿਮਾਗ ਮਿੱਤਰਾ ਮੇਰਾ ਵੀ ਬੜਾ ਪੁੱਠਾ, ਮੈਂ ਮਿੰਟ ਲਾਉਣਾ ਚੈਨਲਾਂ ਦੇ ਸਾਹਮਣੇ, ਅਤੇ ਜਿੱਦਣ ਮੈਂ ਤੁਹਾਨੂੰ ਪੁੱਛਿਆ ਨਾ ਤੁਹਾਡੇ ਗੁੱਟੋਂ ਫੜ ਕੇ ਤੁਹਾਨੂੰ ਸਵਾਲ ਪੁੱਛਣੇ ਆ ਕਿ ਮੇਰੇ ਭਰਾ ਆ ਜਾ ਬਹਿ ਜਾ ਅਤੇ ਮੇਰੇ ਨਾਲ ਚੱਲ, ਕਿਹੜਾ ਖਾਲਿਸਤਾਨੀ ਆ ਉਹਨੂੰ ਕੱਢੀਏ ਤਾਂ ਠੋਕੀਏ ਆਪਾਂ, ਚੱਕਰ ਕੋਈ ਨਹੀਂ, ਖਾਲਿਸਤਾਨ ਦੇ ਹੱਕ ਦੇ ਵਿੱਚ ਆਪਾਂ ਵੀ ਹੈਨੀ ਆ ਮੇਰੇ ਭਰਾ, ਕੋਈ ਗੱਲ ਨਹੀਂ। ਪਰ ਜਿਹੜਾ ਤੁਸੀਂ ਵਾਰ ਵਾਰ ਸਾਡੀਆਂ ਮਾਵਾਂ ਨੂੰ ਖਾਲਿਸਤਾਨੀ, ਸਾਡੇ ਬੱਚਿਆਂ ਨੂੰ ਖਾਲਿਸਤਾਨੀ, ਓਏ ਆਹ ਕੀ ਕਰਦੇ ਨੇ ਤੁਹਾਨੂੰ ਲੰਮਿਆਂ ਦਾੜਿਆਂ ਵਾਲੇ, ਤੁਹਾਨੂੰ ਉਹ ਖਾਲਿਸਤਾਨੀ ਲੱਗਦੇ ਆ, ਉਹ ਸਾਡੇ ਨਿੱਕੇ ਨਿੱਕੇ ਬੱਚੇ ਜੰਮਦੇ ਬੱਚੇ ਤੁਹਾਨੂੰ ਉਹ ਖਾਲਿਸਤਾਨੀ ਲੱਗਦੇ ਆ, ਅੱਜ ਸਾਨੂੰ ਤੁਹਾਡੇ ਮੋਨੇ ਵੀ ਲੱਗਣ ਡੇ ਪਏ ਨੇ ਤੁਹਾਨੂੰ, ਅਤੇ ਤੁਸੀਂ ਚਾਹੁੰਦੇ ਕੀ ਹੋ ਤੁਸੀਂ? ਜਿੱਦਾਂ ਤਾਂ ਅਕਸ਼ੇ ਕੁਮਾਰ ਤੁਹਾਨੂੰ ਰਾਮ ਮੰਦਿਰ 'ਤੇ ਡੋਨੇਸ਼ਨ ਭੇਜਦਾ ਉਹ ਸੇਵਾ, ਅਤੇ ਜੇ ਸਾਡੇ ਭੈਣ ਭਰਾ ਖਾਲਸਾ ਐਡ ਵਾਲੇ ਨੂੰ ਲੰਗਰਾਂ ਵਾਸਤੇ ਕੋਈ ਮਾਇਆ ਭੇਜ ਦਿੰਦਾ ਵਾ ਤਾਂ ਉਹ ਡੋਨੇਸ਼ਨ, ਉਹ ਫੰਡਿੰਗ, ਲਾਣਤਾ ਤੁਹਾਡੀ ਸੋਚ 'ਤੇ ਟਕਲਿਓ,
ਉਹਨਾਂ ਦੀ ਗੱਲ ਕਰੀਏ ਕਿਸਾਨੀ ਮੁੱਦੇ 'ਤੇ, ਜਿੱਥੇ ਹਰ ਕੋਈ ਜਿਹੜਾ ਵਾ ਕਿਸਾਨਾਂ ਨੂੰ ਜਿਹੜਾ ਵਾ ਅੰਨਦਾਤਾ ਕਿਹਾ ਜਾਂਦਾ, ਪਰ ਸ਼ਿਵ ਸੈਨਾ ਵੱਲੋਂ ਲੁਧਿਆਣੇ ਵੱਲੋਂ ਕਿਹਾ ਜਾਂਦਾ ਵੀ ਕਿਸਾਨਾਂ ਨੂੰ ਅਸੀਂ ਅੰਨਦਾਤਾ ਨਹੀਂ ਮੰਗਦੇ, ਕਿਉਂਕਿ ਅਸੀਂ ਜਿਹੜਾ ਆਟਾ ਵਾ ਮੁੜ ਦਾ ਲੈ ਖਾਂਦੇ ਹਾਂ, ਅਸੀਂ ਇਸ ਕਰਕੇ ਅੰਨਦਾਤਾ ਨਹੀਂ ਮੰਨਦੇ। ਤੁਹਾਡਾ ਬਾਰੇ ਕਹਿਣਾ ਮੈਂ ਵੀਰੇ ਕਿਸਾਨਾਂ ਨੂੰ ਇੱਕੋ ਬੇਨਤੀ ਕਰਨਾ ਵਾ ਵੀ ਜ਼ਮੀਨਾਂ 'ਚ ਰਹਿ, ਤੁਹਾਨੂੰ ਪਤਾ ਹੀ ਆ ਭਰਾਵਾ, ਗਲ ਪਿਆ ਢੋਲ ਵਜਾਉਣਾ ਪੈਂਦਾ, ਜ਼ਮੀਨਾਂ 'ਚ ਰਹਿ ਕੀ ਗਿਆ ਵਾ, ਜ਼ਿਆਦਾ ਮਹਿੰਗੀਆਂ ਖਾਦਾਂ ਹੋ ਗਈਆਂ ਨੇ, ਦਵਾਈਆਂ ਦੇ ਰੇਟ ਵੱਧ ਗਏ ਨੇ, ਮਿਹਨਤਾਂ ਦੇ ਵੈਸੇ ਰੇਟ ਵੱਧ ਗਏ ਸਾਰੇ, ਹੈ ਨਾ, ਹਰ ਵਰਗ ਦੁਖੀ ਆ। ਅਤੇ ਜਿਹੜੇ ਗੱਲਾਂ ਕਰਦੇ ਆ ਨਾ ਵੀ ਕਿਸਾਨੀ ਅੰਨਦਾਤਾ ਨੇ, ਇਹਨਾਂ ਨੂੰ ਫੜੋ, ਇਹਨਾਂ ਦੇ ਟਿੰਡ ਦੇ ਆਪਾਂ ਦਾਲਾਂ ਲਗਾਈਏ ਇਹਨਾਂ ਦੀਆਂ, ਫਿਰ ਪਤਾ ਲੱਗੂ ਇਹਨਾਂ ਤੋਂ, ਜਦੋਂ ਟਿੰਡ ਦੇ ਇਹਨਾਂ ਦੇ ਵਾੜ ਚਲਾਇਆ ਨਾ ਹੱਲ, ਫਿਰ ਪਤਾ ਲੱਗੂ ਚੀਕਾਂ ਫਿਰ ਨਿਕਲ ਗਈਆਂ ਇਹਨਾਂ ਦੀਆਂ। ਅਤੇ ਜਾਂ ਇਹਨਾਂ ਨੂੰ ਨਾਲ ਲੈ ਕੇ ਆਈਏ, ਅਤੇ ਇਹਨਾਂ ਕੋਲ ਵੀ ਕੰਮ ਕਰ, ਆ ਇੱਕ ਬੰਨੇ ਕਈ ਮੈਂ ਫੜਦਾ, ਦੂਜੇ ਬੰਨੇ ਕਈ ਆ ਜਿਹੜੇ ਗੱਲਾਂ ਕਰਦੇ ਆ ਨਾ ਅੰਨਦਾਤਾ ਨਹੀਂ ਹੈਗੇ, ਉਹਨਾਂ ਕੋਲ ਵੀ ਇੱਕ ਬੰਨੇ ਕਿੱਲੇ ਤੂੰ ਕਈ ਫੜ, ਚੱਲ ਦੋਵੇਂ ਭਰਾ ਸਾਵੀਂ ਵੱਟ ਪਾਈਏ ਕਿੱਲੇ ਦੀ, ਕਿਹੜਾ ਪਹਿਲਾਂ ਪਾਉਂਦਾ, ਇਹਨਾਂ ਦੀਆਂ ਜ਼ਬਾਨਾਂ ਬਾਹਰ ਆ ਜਾਣੀਆਂ ਨੇ ਇਹਨਾਂ ਦੀਆਂ, ਗੱਲਾਂ ਮਾਰਦੇ ਆ ਇਹ। ਇਹ ਕਹਿੰਦੇ ਵੀ ਅੰਡਾਨੀ ਅਤੇ ਅੰਬਾਨੀ ਜਿਹੜੇ ਆ ਅਸੀਂ ਉਹਨਾਂ ਨੂੰ ਅੰਨਦਾਤਾ ਮੰਨਦੇ ਹਾਂ, ਕਿਉਂਕਿ ਅੰਡਾਨੀ ਅਤੇ ਅੰਬਾਨੀ ਨੇ ਵਿੱਚ ਪੰਜਾਬ ਵਿੱਚ ਕਾਫੀ ਜਿਹੜਾ ਰੋਜ਼ਗਾਰ ਦਿੱਤਾ ਮੁੰਡਿਆਂ ਨੂੰ, ਜਿਹੜੇ ਮੁੰਡਿਆਂ ਕੁੜੀਆਂ ਕੰਮ ਕਰ ਦਿੱਤਾ, ਇਸ ਕਰਕੇ ਉਹਨੂੰ ਅੰਨਦਾਤਾ ਮੰਨਦੇ ਆ। ਤੁਹਾਡਾ ਦੇ ਬਾਰੇ ਕਿਹਾ ਅੰਡਾਨੀ ਅੰਬਾਨੀ ਵੀਰੇ ਫੁੱਫੜ ਆ ਇਹਨਾਂ ਦਾ, ਭੂਆ ਦਿੱਤੀ ਆ ਨਾ ਫਿਰ ਹੁਣ, ਅਤੇ ਵੱਡੇ ਦਾ ਵੱਡੇ ਘਰਾਣੇ ਦਾ, ਕਿਉਂਕਿ ਮਾੜੇ ਨੂੰ ਕਹਿੰਦਾ ਕੋਈ ਕਿ ਮੈਂ ਉਹਦਾ ਰਿਸ਼ਤੇਦਾਰ ਹਾਂ, ਉਹ ਕਹਿੰਦਾ ਨਹੀਂ ਨਹੀਂ ਮੇਰਾ ਨਹੀਂ, ਮੇਰਾ ਲੱਗਦਾ ਕੁਝ ਨਹੀਂ, ਜਿਹੜਾ ਤਗੜਾ ਹੋਵੇ ਨਾ ਉਹਨੂੰ ਕਹਿੰਦਾ ਹੁੰਦਾ ਇਹ ਸਾਡਾ ਰਿਸ਼ਤੇਦਾਰ, ਅਗਲਾ ਭਾਵੇਂ ਟਿੱਚ ਵੀ ਨਾ ਜਾਣਦਾ ਹੋਵੇ, ਕਰ ਲੈਂਦੇ ਚਾਪਲੂਸੀ ਫਿਰ ਕੇ ਵੇਲੇ ਨਾ ਕਿ ਫਿਰ ਇਹਨਾਂ ਦਾ ਟੀਨਾ ਪਾਣੀ ਭੂਆ ਨੂੰ ਜਾ ਕੇ ਜੱਫੀ ਪਾਉਣੀ ਇਹਨਾਂ ਨੇ। ਇਹ ਕਹਿੰਦੇ ਵੀ ਅਸੀਂ ਸਮਰਥਨ ਦਿੰਦੇ ਹਾਂ ਅੰਡਾਨੀ ਅੰਬਾਨੀ ਨੂੰ, ਕੀ ਕਹਿਣਾ ਚਾਹੋਗੇ? ਕਰਨ ਖੁੱਲ੍ਹ ਕੇ ਕਰਨ, ਸ਼ਰੇਆਮ ਕਰਨ, ਫਿਰ ਕੀ ਹੋਇਆ, ਪਰ ਇੱਦਾਂ ਨਾ ਕਰਨ, ਜਨਤਾ ਨੂੰ ਖਰਾਬ ਨਾ ਕਰਨ, ਹੈ ਨਾ। ਇਹ ਜਿਹੜੀ ਸਾਡੀ ਭੈਣ ਭਰਾਵਾਂ ਦਾ, ਹਿੰਦੂ ਸਿੱਖ ਦਾ ਜਿਹੜਾ ਸਾਡਾ ਏਕਤਾ ਵਾ ਨਾ ਸਾਡਾ, ਇਹਨੂੰ ਬਰਕਰਾਰ ਰਹਿਣ ਦੇਣਾ। ਆਹ ਦੋ ਚਾਰ ਜਣੇ ਕੁੱਤੇ ਭੌਂਕਦੇ ਆ ਅਤੇ ਸਾਡੀਆਂ ਪਿੰਡਾਂ ਦੇ ਲੋਕ ਵਿਚਾਰੇ, ਪਰ ਸਾਡੇ ਲੋਕ ਸਿਆਣੇ ਨੇ ਮੇਰੇ ਭਰਾਓ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਕਰੋ। ਕੋਈ ਮੇਰੇ ਵਰਗਾ ਖੁੱਲ੍ਹੇ ਦਾੜੇ ਵਾਲਾ ਵੀ, ਮੇਰੇ ਵਰਗਾ ਕੋਈ ਖੁੱਲ੍ਹੇ ਦਾੜੇ ਵਾਲਾ ਵੀ ਤੁਹਾਨੂੰ ਭਟਕਾਉਂਦਾ ਨਾ, ਲਾਂਟਾ ਪਾਇਆ ਕਰੋ ਉਹਨੂੰ। ਅਤੇ ਜੇ ਇਹਨਾਂ ਵਰਗੇ ਵੀ ਆ ਕੁੜੀ ਅਵੇ ਐਨਕਾਂ ਲਾ ਕੇ ਟੱਪੜਾ ਪੰਜੂ ਜੇ ਤੁਹਾਨੂੰ ਭੜਕਾਉਂਦੇ ਆ ਨਾ ਮੂੰਹ 'ਚ ਗੁੜਕਾ ਪਾ ਕੇ, ਅਤੇ ਇਹਨਾਂ ਨੂੰ ਵੀ ਇਗਨੋਰ ਕਰਿਆ ਕਰੋ। ਕੁੱਤੇ ਭੌਂਕਦੇ ਭੌਂਕੇ ਇਹਨਾਂ ਨੂੰ ਹਾਸੀ ਨਾ ਲੰਘ ਹੀ ਜਾਣਾ, ਤੁਸੀਂ ਆਪਣੀ ਚਾਲ ਚੱਲਦੇ ਰਹੋ ਮੇਰੇ ਭਰਾ। ਗੱਲ ਕਰੀਏ ਕਿਸਾਨੀ ਸੰਘਰਸ਼, ਕਿਸਾਨੀ ਸੰਘਰਸ਼ ਵਿੱਚ ਰਣਜੀਤ ਬਿੱਟੂ ਵੀ ਗਏ ਸੀ, ਉੱਥੇ ਜਾ ਕੇ ਜਿਹੜਾ ਉਹਨਾਂ ਦਾ ਹਾਲ ਹੋਇਆ, ਉਹਨਾਂ ਦੀ ਪਗੜੀ ਉਤਾਰ ਦਿੱਤੀ ਗਈ ਆ, ਇਹ ਬਾਤ ਤੁਹਾਡਾ ਕਹਿਣਾ ਵਾ? ਵੀਰ ਜੀ ਗੱਲ ਇੱਦਾਂ ਵਾ ਵੀ ਉਹ ਕਹਿੰਦਾ ਵੀ ਜਿਨ੍ਹਾਂ ਨੇ ਪੱਗਾਂ ਲਾਈਆਂ ਵਾ ਉਹ ਮੋਨੇ ਘੋਨੇ ਆ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ, ਮੈਂ ਕਿਸੇ ਪਾਰਟੀ ਦਾ ਸੰਬੰਧ ਨਹੀਂ ਰੱਖਦਾ, ਕਿਉਂਕਿ ਜੇ ਗੱਲ ਪੱਗ ਦੀ ਆਈ ਆ ਤਾਂ ਪੱਗ ਸਾਰਿਆਂ ਦੀ ਸਾਂਝੀ ਆ, ਹਿੰਦੂ ਦੀ ਵੀ ਉਹ ਆ, ਸਿੱਖ ਦੀ ਵੀ ਉਹ ਆ, ਮੁਸਲਮਾਨ ਦੀ ਵੀ ਉਹ ਆ। ਮੈਂ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਤੇਰੇ ਘਰ ਦੇ ਬਾਹਰ ਬੈਂਸ ਦੇ ਬੰਦੇ ਆਏ ਸੀ ਕਿਸੇ ਗੱਲ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਨ, ਅਤੇ ਤੇਰੇ ਟੋਪੀਆਂ ਪਾਈਆਂ ਸੀ ਬੰਦਿਆਂ ਨੇ, ਮੋਨੇ ਘੋਨੇ ਸੀ, ਸ਼ਰੇਆਮ ਵੀਡੀਓ ਕੱਢ ਕੇ ਵੇਖ ਲਾ ਜੇ ਤੇਰੀ ਯਾਦਾਸ਼ ਇੰਨੀ ਕਮਜ਼ੋਰ ਆ ਬਿੱਟੂ ਸਿੰਘ, ਅਤੇ ਉਹ ਵੀਡੀਓ ਕੱਢ ਕੇ ਵੇਖ, ਉਹਦੇ ਵਿੱਚ ਤੇਰੇ ਘੋਨਿਆਂ ਮੋਨਿਆਂ ਬੰਦਿਆਂ ਨੇ ਉਹਦੀ ਪੱਗ ਲਾਈ ਸੀ, ਠੀਕ ਆ। ਨੰਬਰ 2, ਖਾਨਪੁਰ ਦੇ ਵਿੱਚ ਕੋਵਿਡ ਦੇ ਵਿੱਚ ਇੱਕ ਸਾਧ ਨੇ ਇੱਕ ਡਾਕਟਰ ਦੀ ਪੱਗ ਲਾਤੀ, ਵਰਕਰ ਦੀ ਪੱਗ ਲਾਤੀ, ਉਦਣ ਨਹੀਂ ਬੋਲਿਆ। ਨਿਹੰਗ ਸਿੰਘ ਦਾ ਗੁੱਟ ਵੱਢ ਕੇ ਰੱਖਤਾ ਹਰਜੀਤ ਸਿੰਘ ਦਾ, ਨਿਹੰਗ ਸਿੰਘ ਨੇ, ਉਦੋਂ ਤੁਸੀਂ ਸਾਰੇ ਬੋਲੇ ਸੀ। ਝੰਡੇ 'ਤੇ ਮੇਰਾ ਭਰਾ ਤੂੰ ਬੋਲਦਾ, ਅਤੇ ਜਿਹੜੀ ਸਾਡੀ ਪੱਗ ਆ। ਨੰਬਰ 2, ਪਤਾ ਮੈਂ ਇਹਦੀ ਵੀਡੀਓ ਸੁਣ ਰਿਹਾ ਸੀ ਕੱਲ੍ਹ, ਅਤੇ ਉਹਦੇ ਵਿੱਚ ਇਹ ਕਹਿ ਰਿਹਾ ਸੀ ਕਿ ਪੱਗ ਤਾਂ ਛੋਟੀ ਜਿਹੀ ਚੀਜ਼ ਆ, ਇਹਨਾਂ ਵਾਸਤੇ ਛੋਟੀ ਚੀਜ਼ ਆ, ਤਾਂ ਹੀ ਇਹ ਲੋਕ ਬੋਲਦੇ ਨਹੀਂ ਆ। ਅੱਜ ਜਦੋਂ ਦੀ ਆਪਣੀ ਰੱਥੀ ਆ ਫਿਰ ਕਿਉਂ ਬੋਲਦੇ ਨੇ? ਮੈਂ ਅਰਦਾਸ ਕੀਤੀ ਸੀ, ਮੈਂ ਕਿਹਾ ਸੱਚਾ ਪਾਤਸ਼ਾਹ ਕਿਸੇ ਲੀਡਰ ਦੀ ਪੱਗ ਲੱਥੇ, ਮੈਂ ਫਿਰ ਪੁੱਛੂ ਇਹਨਾਂ ਨੂੰ। ਜਿੱਦਣ ਆਏ ਦਿਨ ਸਾਡੀਆਂ ਪੱਗਾਂ ਲੱਥਦੀਆਂ, ਬਿੱਟੂ ਕਦੇ ਨਹੀਂ ਬੋਲਦਾ, ਜੀਰਾ ਕਦੇ ਨਹੀਂ ਬੋਲਦਾ, ਅੱਜ ਇਹਨਾਂ ਦੇ ਲੱਥੀਆਂ ਨੇ। ਹੋ ਸਕਦਾ ਵਾ ਕੋਈ ਵੱਡੀ ਗੱਲ ਨਹੀਂ, ਰਾਜਨੀਤੀ ਬੰਦੇ ਆ, ਇਹਨਾਂ ਨੇ ਆਪ ਹੀ ਉੱਥੇ ਪਲੈਨਿੰਗ ਕੀਤੀ ਹੋਵੇ, ਆਪ ਹੀ ਆਪਣੇ ਬੰਦੇ ਭੇਜਤੇ ਹੋਣ। ਸਾਡੇ ਇੱਥੋਂ ਤੁਸੀਂ ਕੰਮ ਕਰ, ਮੇਰਾ ਆਪਣਾ ਇੱਥੇ ਲੜਾਈ ਹੋ ਜਾਂਦੀ ਹੈ ਨਾ ਕਿਸੇ ਬੰਦੇ ਦੀ, ਆਪਾਂ ਇੱਥੇ 10 ਬੰਦੇ ਖੜੇ ਹਾਂ, ਕਿਤੇ ਲੜਾਈ ਹੋ ਗਈ ਨਾ, ਅਤੇ ਆ ਬਜ਼ੁਰਗ ਵਰਗੇ ਕਹਿੰਦੇ ਜਾ ਪੁੱਤਰ ਨਿਕਲ ਜਾ, ਭੱਜਾ ਭੱਜਾ, ਇਹਨਾਂ ਤੈਨੂੰ ਮਾਰ ਦੇਣਾ ਹੀ। ਸਾਡਿਆਂ ਦੀ ਆਦਤ ਆ ਕਹਿਣ ਦੀ, ਬਚਾਉਣ ਦੀ ਆਦਤ ਆ, ਹੈ ਨਾ, ਮੂੰਹ 'ਚ ਪਾਣੀ ਪਾਉਣ ਦੀ ਆਦਤ ਆ ਸਾਨੂੰ, ਸਾਡੇ ਵਿਰਸੇ ਦਾ ਪਤਾ, ਹੈ ਨਾ। ਬਚਾਇਆ ਸਾਡਿਆਂ ਨਾਲ ਆ, ਧੱਕੇ ਇਹਦੇ ਆਪਣੇ ਖਾਧੇ ਆ, ਸਿਰਫ ਰਾਜਨੀਤੀ ਖੱਟਣ ਡਿਆ ਵਾ, ਹੋਰ ਕੁਛ ਨਹੀਂ ਕਰਨ ਡਿਆ ਮੇਰੇ ਭਰਾ। ਇਹ ਗੱਲ ਕਰੀ ਸ਼ਿਵ ਸੈਨਾ ਦੀ, ਸ਼ਿਵ ਸੈਨਾ ਕਹਿੰਦੀ ਹੈ ਵੀ ਅਸੀਂ ਰਿਲਾਇੰਸ ਜਿਹੜੇ ਪੰਪ ਬੰਦ ਕਰਾਏ ਨੇ ਕਿਸਾਨਾਂ ਨੇ, ਅਸੀਂ ਜਾ ਕੇ ਜਿਹੜੇ ਖਿਲਾਉਂਦੇ ਹਾਂ ਸਾਡੇ ਨਾਲ ਆਉਣ, ਕੀ ਕਹਿਣਾ ਚਾਹੋਗੇ ਇਸ ਮੁੱਦੇ? ਖਿਲਾ ਕੇ ਵੇਖ ਲੈਣਾ, ਬੈਠੇ ਸਾਡੇ ਬਾਪੂ ਵਰਗੇ ਉੱਥੇ ਦਾਤਨ ਕਰਦੇ ਹੁੰਦੇ ਆ, ਜਿਹੜੀ ਜਿਹੜੀ ਇਹਨਾਂ ਦਾ ਕੱਦ ਆ ਨਾ, ਉਹ ਸਵੇਰੇ ਸਵੇਰੇ ਦਾਤਨ ਆਲਰੇਡੀ ਕਰਦੇ ਨੇ 5-5 ਫੁੱਟ ਦੀਆਂ, ਫਿਰ ਵੇਖ ਲਾਂਗੇ ਕਿੰਨਾ ਖਿਲਵਾਉਂਦੇ ਨੇ, ਕੋਈ ਗੱਲ ਨਹੀਂ, ਆ ਲੈਂਦੇ ਗੱਲਾਂ ਦਾ ਕੜਾਹ, ਤੇ ਕੋਈ ਗੱਲ ਮੈਂ ਵੀ ਇੱਥੇ ਕਰੀਏ ਨਾ ਉਹ ਵੀ ਕਰੀ ਜਾਣ। ਗੱਲ ਕਰੀ ਕਿਸਾਨਾਂ ਦੀ, ਕਹਿੰਦੇ ਕਿਸਾਨ ਗਰੀਬ ਨੇ, ਕਹਿੰਦੇ ਜੇਕਰ ਗਰੀਬ ਨੇ ਅਤੇ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਨੇ, ਆਉਡੀ ਇਹਨਾਂ ਕੋਲ ਹੈਗੀ ਆ, ਫੋਰਚੂਨਰ ਹੈਗੀ ਆ, ਮਾਸਟਰ ਆ, ਕਹਿੰਦੇ ਕਿੱਥੋਂ ਦੇ ਕਿਸਾਨ ਗਰੀਬ ਨੇ, ਕੀ ਕਹਿਣਾ ਚਾਹੋਗੇ? ਫਿਰ ਮੇਰੇ ਆ ਇਹ ਅੱਜ ਫੈਸਿਲਿਟੀ ਆ ਯੁੱਗ ਆ ਮਸ਼ੀਨਰੀ ਦਾ, ਹਰ ਇੱਕ ਬੰਦਾ ਚਾਹੁੰਦਾ ਕਿ ਮੇਰਾ ਧੀ ਪੁੱਤ ਵਧੀਆ ਪੜ੍ਹੇ ਲਿਖੇ। ਅੱਜ ਜ਼ਮੀਨਾਂ ਆਪਣੀਆਂ ਗਹਿਣੇ ਲੋਕਾਂ ਨੇ ਰੱਖ ਕੇ, ਜ਼ਮੀਨਾਂ ਵੇਚ ਕੇ ਆ
कि वेखो असी भी इस देश के जड़े ना नागरिक हाँ, सानू पूरा हक है अपनी आवाज़ बुलंद करन दा, और तुहानू पूरा हक आ उस बंदे नू नत्थ पाउण दा जिहड़ा देश की मर्यादा नू ढा लाउंदा, ठीक है, जिहड़ा साडी सभ्यता नू साडी एकता नू खंडन करदा ना, चाहे वह आम बंदा होवे चाहे कोई लीडर होवे। चापलूसी सरकारे तू भी बहुत करवाउनी अपने दलियां तो, इस करके सच्चे सुचे बंदे लैके आओ, उन्हां बंदे लीडर वाड़ो। तुसी लीडर उन्हूं चुनदे हो जिते घट्टो घट्ट 10 रेप के मुकदमे होण, डकैतियां होण, है ना, उन्हां तो 307 लगी होवे, इहो जिहे बंदे नूं तुसी लीडर चाहुंदे हो। जे सही मायने दे विच राजनीति चंगी बनाउणा चाहुंदे हो ते अपने मुल्क की तरक्की चाहुंदे हो ना, ते चंगे बंदे राजनीति दे विच लैके आओ जिहड़े नशियां नूं दूर करन, धीआं भैणां दे हक्कां की गल करन, तो सिर्फ गल तक सीमित ना रहन, उन्होंने हक दवाने। बस इन्नी को बेनती है मेरी। गुरु जी की कहना चाहोगे वड्डी तादाद में जिहड़े साडे किसान आगू ने जिहड़े शहीद हो चुके ने, सौ तो बाद बजुर्ग भी ने जिहड़े नौजवान भी ने, पर हजे तक मोदी सरकार ने उन्होंने शहीद करा नहीं दिता, की कहना चाहोगे? वीर जी गल इस तरह वा कि साढ़े पहला बड़े शहीद होए ने, तो जिहड़े साढ़े पहले शहीद होए ना उन्होंने भी साढ़े तगमे खोह की गल करन, नवे तगमे सानू की देने मेरे भरा, जिदन सानू लोड़ हुंदी आ ना, इन्हां नू लोड़ जदों हुंदी आ, जदों चीन दा बगाने पोतना टाकरा पिया सी ना, उदों राजनाथ भी कहिंदा सी जाके दो चकारे होर छड्डो, ठीक है ना, उन्हां नू पता वा कि पंजाबी लोग ने मर्जी प्रशंसा करोगे ना तो छेती अपने हाउ पहुँच आ जाते हैं। जदों दिल्ली का किला जितया सी ना बाबा बघेल सिंह उन्होंने, तो वो राणी ने पुछया सी किसी ने, तो राणी कहिंदी सी कि किला सानू वापस किदां करनगे लोग, तो किसी ने आ बाबा जी वर्गे सी कोई सूझवान बंदे उस वेले, तो कहिंदे सी कि ये जड़े सिख आ ना हथ जोड़ के इन्हां नू गुरु का वास्ता पा, सब कुछ छड़ देणगे, ठीक आ। उन्हें गुरु का वास्ता पाया कि तुहानू तुहाडे गुरु का वास्ता, मेरा किला खाली कर दो। तो बाबे बघेल सिंह ने दूजी गल नहीं सी कीती, तो अपने घोड़े किले तो बाहर कढ़दे सी लाल किले दे विच्चों, ते आउण लग्गिआं इहदे वर्गे सिख ने पुछिआ कि बाबा जी की गल, तुसीं इन्नी मेहनत नाल आपां किला जित्तिआ, आपां तिरंगा लहराया दिल्ली उत्ते, ते तुसीं मिंट तो पहलां खाली कर दित्ता। तो बाबा जी ने आख्या कि सिंघां वास्ते दिल्ली मारनी ते बिल्ली मारनी कोई ज़्यादा वड्डी गल नहीं आ, ठीक है ना। इस करके ये मत सोचण दिल्ली साडी आ, ये साड़ी दिल्ली तो तुसी रख बैठे हो जाके, तुसी ये जिदन साडा फिर दिमाग तो घूम गया, आप फिर दिल्ली जाके तंबू ला लाँगे जो अज लाए ने। सो साढ़े वास्ते कोई दिल्ली ज़्यादा नहीं है, दिल्ली साड़ी अपनी आ, जो कहते ना पंजाब साडा वा उन्हों का वा, मुबारक उन्होंने, क्योंकि सारा देश अपना वा, ये तेरा मेरा नहीं है मेरे भरा, असी खुले देश की आजादी हाँ, क्योंकि साढ़े पुरखा ने सिर वारे ने आजादी वास्ते, रस्से अपने ना गलों के पाए ने साढ़े छोटी छोटी उम्र के बच्चों ने। सो असी आज़ादी का आनंद माण रहे हैं, जिहड़ा आज़ादी को खंडन करने की कोशिश करता चाहे वह मैं क्यों ना होवां, मेरे भरा करो कार्रवाई, कोई चक्कर नहीं, पर किसी नाल भी धक्का नहीं करना। यह ना कहे कोई कि सरकारे तेरे काम निकम्मे ने, फिर कहना सिंह खाड़कू जम्मे ने, यह काम ना सानू कित कहना पवे। दूनी लास्ट सवाल है मेरा जी, की कहना चाहोगे जिहड़े हर थान जिहड़े नौजवानों नू जां सिक्खी संघ जिहड़ा किसानी संघर्ष जिहड़ा योगदान पा रहे उन्हां नू खालिस्तानी कहा जांदा वा, की कहना चाहोगे उन्हां नू? ਵੀਰ ਜੀ ਜਦੋਂ ਕੋਈ ਸੰਘਰਸ਼ ਕੋਈ ਵੀ ਸਿੱਖਾਂ 'ਤੇ ਪਹੁੰਚ ਜਾਂਦਾ ਨਾ ਮੇਰੇ ਭਰਾ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਆ, ਅਤੇ ਸਾਡੇ ਵਾਲਿਆਂ ਕੋਲ ਨਾ ਇੱਕੋ ਮੁੱਦਾ ਸਿਰਫ RSS, ਇੱਕੋ ਮੁੱਦਾ ਇਹਨਾਂ ਕੋਲ ਖਾਲਿਸਤਾਨ, ਇਹ ਦੋ ਮੁੱਦੇ ਆ। ਇਹਨਾਂ ਨੇ ਰੋਟੀ ਦੀ ਗੱਲ ਨਹੀਂ ਕਰਨੀ, ਇਹਨਾਂ ਨੇ ਗਰੀਬੀ ਦੀ ਗੱਲ ਨਹੀਂ ਕਰਨੀ, ਇਹਨਾਂ ਨੇ ਮਜ਼ਦੂਰੀ ਦੀ ਗੱਲ ਨਹੀਂ ਕਰਨੀ, ਇਹਨਾਂ ਨੇ ਧਰਮ ਦੀ ਗੱਲ ਕਰਨੀ ਆ, ਕਿਉਂਕਿ ਧਰਮ ਦੇ ਨਾਂ 'ਤੇ ਅੱਜ ਸਾਡੀਆਂ ਸਰਕਾਰਾਂ ਨੇ ਸਿਰਫ ਸਾਨੂੰ ਦੋ ਕੰਮਾਂ 'ਚ ਉਲਝਾ ਕੇ ਰੱਖਿਆ ਵਾ, ਸੁਣ ਲਓ ਜਨਤੋ, ਇੱਕ ਤਾਂ ਤੁਹਾਨੂੰ ਧਰਮ ਦੇ ਜਕਾਰਿਆਂ 'ਚ, ਅਤੇ ਦੂਜਾ ਰਾਸ਼ਨ ਦੇ ਲਾਰਿਆਂ 'ਚ। ਆ ਪਿੰਡਾਂ ਵਾਲੇ ਸਾਡੇ ਬਸ ਰਾਸ਼ਨ ਤੱਕ ਹੀ ਸੀਮਤ ਰਹਿੰਦੇ, ਸਾਨੂੰ ਕਣਕ ਮਿਲ ਗਈ, ਸਾਨੂੰ ਦਾਲ ਮਿਲ ਗਈ, ਸਾਨੂੰ ਚੌਲ ਮਿਲ ਗਏ ਅਤੇ ਖੁਸ਼, ਤਾਂ ਠੀਕ ਆ। ਅੱਧੇ ਸਾਡੇ ਧਰਮ ਦੇ ਬੰਦੇ ਆ ਕੇ ਇਹਨੂੰ SGPC ਦਾ ਮੈਂਬਰ ਬਣਾਤਾ, ਕਿ ਨੂੰ ਉਹ ਕਰਤਾ, ਕਿ ਨੂੰ ਚੇਅਰਮੈਨ ਬਣਾਤਾ, ਅਤੇ ਉਹ 'ਚ ਖੁਸ਼। ਬਸ ਆਹ ਗੇਮ ਹੀ ਭਰਾਵਾ, ਇਸ ਤੋਂ ਵੱਧ ਲੋਕ ਸੋਚਦੇ ਹੀ ਨਹੀਂ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਭਾਈ ਦਵਿੰਦਰ ਸਿੰਘ ਲੁਧਿਆਣੇ ਵਾਲੇ, ਜਿਨ੍ਹਾਂ ਨੇ ਅੱਜ ਕਿ ਸ਼ਿਵ ਸੈਨਾ ਲੁਧਿਆਣੇ ਵੱਲੋਂ ਜਿਹੜਾ ਠੋਕਵਾਂ ਜਵਾਬ ਦਿੱਤਾ, ਅਤੇ ਉਹਨਾਂ ਕਿਹਾ ਵੀ ਜਿਹੜਾ ਤੁਸੀਂ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ, ਅਤੇ ਕਿਸਾਨੀ ਸੰਘਰਸ਼ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਮੈਨੂੰ ਦਿਓ ਤਾਜ, ਮੈਂ ਹਾਂ ਤੁਹਾਡਾ ਆਪਣਾ ਹਰਜੀਤ ਗਰੇਵਾਲ।